ਨਹੀਂ ਇੱਕ ਮਿੰਟ ਹੁਣ ਤੁਸੀਂ ਦੇਖ ਲਓ ਵੀ ਕੱਟ ਕੇ ਕਰਨਾ ਜਾਂ ਇਹਨੂੰ ਖੁੱਲਾ ਕਰਕੇ ਕਰ ਲੈਣਾ ਪੂਰਾ ਹੁਣੇ ਦੇਖ ਲਓ ਇਹਨੂੰ ਹੋਰ ਥੋੜਾ ਖੁੱਲਾ ਕਰਨਾ ਤਾਂ ਹੋ ਜਾਊਗਾ ਹਲੇ ਹੋਰ ਇਹ ਹਜੇ ਆਪਣਾ ਵੀ ਵਿੱਚ ਇਦਾਂ ਖੁੱਲਾ ਹਾਂ ਹਾਂ ਬਾਹਰ ਵੀ ਬਾਹਰ ਨੂੰ ਖੁੱਲਾ ਕਰਨਾ ਬਹੁਤ ਆ 25 ਇੰਚ ਚਲੋ ਠੀਕ ਆ ਬਹੁਤ ਵੱਡਾ ਹੋ ਗਿਆ ਤੇ ਕਿੱਥੇ ਉਹ ਫਿਰ ਇਹ ਆ ਵੀ ਐਵੇਂ ਕੀ ਬੇਕੂਫ ਛੋਟੀ ਜਗ੍ਹਾ ਹੁੰਦੀ ਨਾ ਉਦੋਂ ਫਿਰ ਨਹੀਂ ਲੰਘਦਾ ਦਰਵਾਜ਼ਾ ਜਿੱਦਾਂ ਹੁਣ ਮੈਂ ਗੱਲ ਗਿਆ ਸੀ ਸਮੁੰਦਰੀ ਉੱਥੋਂ ਹੈਂਡਲ ਮੇਰਾ ਮਸੀ ਪੂਰਾ ਲੰਘਿਆ ਇਹ ਵੱਡਾ ਹੋਇਆ ਜੇ ਹੈਂਡਲ ਕਿੰਨਾ ਜਿਹਾ ਦੇਖ ਕੇ ਆ